सत श्री अकाल जी, मैं थोड़ा अपना सुरिंदर सिंह। सब तो पहला तो स्वागत है थोड़ा एस्टीमेट वाले टीम वालों। एस्टीमेट वाले टीम का साड़ी टीम का मकसद यह है कि कस्टमर की सैटिस्फैक्शन, इसलिए असी हर पिंड हर शहर के जाके थोड़े तक पहुँचाने मोबाइल रिपेयर माहिरां नूं, जिन्ने भी एक्सपीरियंस मोबाइल रिपेयर वाले ने अपडेटेड टेक्नोलॉजी असी थोड़े तक पहुँचाने। अज असी पहुँचे हाँ सुधार दे विच बहुत ही मशहूर दुकान है बब्बू मोबाइल रिपेयर, जो कि ऑफिसर इनक्लेव के बिल्कुल सामने है। बहुत ही एक्सपीरियंसड परसन ने, प्लस इन्हां कोल जिहड़ी टूल्स एंड टेक्नोलॉजी है बहुत अपडेटेड है। मल्टी ब्रांड रिपेयर करते हैं, हर तरह का मोबाइल इतों बहुत वधिया तरीके रिपेयर होंदा। इस चीज़ को वेरीफाई करने लिए असीं इन्हां कोल अज पहुँचे हाँ। इन्हां नाल गलबात भी करांगे ते इन्हां दे टूल्स भी देखांगे कि यूज़ करते हैं। आओ देखिए। सब तो पहले तो स्वागत है थोड़ा एस्टीमेट वाले टीम वालों। तो असी थोड़े बारे सुने कि तुसी हर मोबाइल ठीक कर लेने, हर ब्रांड ना डील करते हो, तो असी यही जानकारी नूं कंफर्म करन लई थोड़े कोल आए हैं कि सही है। सही सुने तुसी, असी सारे फोन हर तरह का फोन ठीक करते हैं, चाहे कोई भी ब्रांड होवे, चाहे वह एप्पल का हो, चाहे वह सैमसंग का हो, कोई भी एंड्रॉयड फोन, किसी तरह का ही फोन हो, सारे फोन असी रिपेयर करते हैं। जी जी, तो मैं यही पूछना चाहना कि उस फोनों ठीक करने लिए तुसी केड़े केड़े टूल्स यूज करते हो? आओ जी, थोड़ा टूल्स बारे भी दस दें, तुसी आओ, वेलकम, तुसी अंदर आओ। ये नहीं, मेरा बेटा, बड़ा बेटा, वेरी गुड, भी इस काम दे विच नाल मेरे एक्सपीरियंस लै चुके, वेरी गुड सर। ठीक है जी, इन्हू भी 3 साल हो गए काम करते नूं। जी जी, तो ये सारी इक्विपमेंट है जिन्हां नाल असीं ये ठीक करते हैं। ओके, ये साडा एक स्पैशल कैमरा है, अगर किसी फोन दे विच हीटिंग दी प्रॉब्लम आउंदी है जी, तो वो ही कैमरे दे नाल असी देख सकते हैं भी फोन कितना ज़्यादा गर्म हो रहा है और कितों गर्म हो रहा है। तुहाडे कहण दा मतलब है जिहड़े सरनियां नाल कैमरा लाया होया जी जी, इहदे नाल तुसीं हीट चैक कर सकते हो, हीट चैक कर सकते हो। ओके ओके, हाँ जी, अगर किसी फोन दे विच कुछ शॉर्ट हैगा, वेरी गुड, ठीक है, अगर कोई फॉल्ट इन्ना माइनर है जिहड़ा माइक्रोस्कोप ना भी नहीं दिखता, जी जी, वो फॉल्ट भी असी इन्हां नाल माइक्रो ना कर सकते हैं, दिस कैमरा तुसीं वो सारा देख सकते हो। हाँ जी हाँ जी, उहदे नाल की है फॉल्ट जल्दी लभ जांदा है ते वो रिपेयर करन दे विच आसानी रहिंदी सानू। हाँ जी, एक मशीन आ, एक ऑसिलोस्कोप कहने आ इहनूं, ठीक है। ऑसिलोस्कोप दे विच इह हुंदा है कि जिहड़े फोन दे विच जो भी कुछ ट्रैवल हो रहा है, जो कुछ भी उहदे विच इह चल रहा वा जी, वह सारा कुछ ये आपां नूं स्क्रीन दे उत्ते ट्रेस करके दिखा दिंदी है, जिवें कि मैं देख पा रहा कि स्क्रीन दे उत्ते सारी उहने ट्रेसिंग कीती होई है। हाँ जी, किहड़ा किहड़ा और किहड़ा किहड़ा, हाँ जी, टेक्निकली जो नॉलेज उस चीज़ दी, जिहड़ा फोन दे विच कोई पल्स मूव करदी आ, वह पल्स आपां किसे मीटर नाल नहीं टैसट कर सकते जी, वह सानू इह मशीन हैल्प करदी आ उस पल्स ਨੂੰ ਦੇਖਣ ਵਾਸਤੇ। ਮਤਲਬ ਕਹਿੰਦਾ ਭਾਵੇਂ ਇਹ ਅਪਡੇਟਡ ਟੈਕਨੋਲੋਜੀ ਹੈ ਤੁਹਾਡੇ ਕੋਲੇ, ਹਾਂਜੀ, ਜਿਹਦੇ ਥਰੂ ਤੁਸੀਂ ਮਤਲਬ ਬਰੀਕੀ ਦਾ ਕੰਮ ਹੈ ਜਿਹੜਾ ਮਾਈਕਰੋਚਿਪ ਦਾ ਜਿਹੜਾ ਕੰਮ ਹੈ, ਤੁਸੀਂ ਇਹਦੇ ਥਰੂ ਉਹ ਨੋਟ ਕਰਕੇ ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਉਹਨੂੰ ਰਿਪੇਅਰ ਕਰ ਸਕਦੇ। ਵੈਰੀ ਗੁੱਡ, ਇਹ ਸਾਰਾ, ਇਹ ਦੂਸਰਾ ਹੈ ਜਿਹੜਾ ਇਹ ਚਿਪ ਲੈਵਲ ਦਾ ਕੰਮ ਹੈ ਜੀ, ਇਹ ਚਿਪ ਲੈਵਲ ਦਾ ਕੰਮ, ਕੋਈ ਆਈਸੀ ਚੇਂਜ ਕਰਨਾ, ਕੋਈ ਵੀ ਚੀਜ਼ ਖਰਾਬ ਹੁੰਦੀ ਆ ਤਾਂ ਉਹ ਚਿਪ ਲੈਵਲ ਦਾ ਕੰਮ ਸਾਰਾ ਅਸੀਂ ਇਹਨਾਂ ਮਸ਼ੀਨਾਂ ਨਾਲ ਕਰਦੇ ਹਾਂ ਜੀ। ਜਿਵੇਂ ਕਿ ਤੁਸੀਂ ਕਹਿਣਾ ਚਾਹ ਰਹੇ ਹੋ ਕਿ ਜਿਹੜਾ ਆਹ ਬਰੀਕੀ ਦਾ ਕੰਮ ਹੈ, ਮਾਈਕਰੋ ਕੰਮ ਹੈ ਜਿਹੜਾ ਇਸ ਇੱਥੇ ਆਹ ਸੈਕਸ਼ਨ ਦੇ ਵਿੱਚ ਹੁੰਦਾ ਹੈ, ਤੁਹਾਡੇ ਜਿਹੜੇ ਮਾਹਿਰ ਬੈਠੇ ਨੇ, ਟੈਕਨੀਸ਼ੀਅਨ ਬੈਠੇ ਨੇ, ਸਾਰੇ ਐਕਸਪੀਰੀਅੰਸ ਲੱਗ ਰਹੇ ਨੇ। ਹਾਂਜੀ, ਤੇ ਆਹ ਮਸ਼ੀਨਾਂ ਦੇ ਥਰੂ ਸਾਰੇ ਉਹ ਮਤਲਬ ਭਾਵੇਂ ਉਹ ਐਂਡਰੋਇਡ ਦਾ ਕੰਮ ਹੋਵੇ, ਭਾਵੇਂ ਉਹ ਐਪਲ ਦਾ ਕੰਮ ਹੋਵੇ, ਕੋਈ ਵੀ ਕੰਮ, ਉਹਦਾ ਸਾਡਾ ਮੰਤਵ ਇਹ ਆ ਕਿ ਮੈਨੂੰ ਹੁਣ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਜੀ, ਕਿ ਮੈਂ ਇਹ ਆਪਣੇ ਵਾਲੀ ਸ਼ੋਪ 93 'ਚ ਖੋਲੀ ਸੀ। ਵੈਰੀ ਗੁੱਡ, ਮਤਲਬ ਉਦੋਂ ਪਹਿਲਾਂ ਅਸੀਂ ਟੀਵੀਆਂ ਦਾ ਕੰਮ ਕਰਦੇ ਸੀ ਪਹਿਲਾਂ। ਓਕੇ, ਹਾਂਜੀ, ਫਿਰ ਅਸੀਂ ਟੀਵੀਆਂ ਤੋਂ ਮੂਵ ਕਰਕੇ ਅਸੀਂ ਹੋਰ ਐਕਸਚੇਂਜ, ਟੈਲੀਫੋਨ ਐਕਸਚੇਂਜ ਰਿਪੇਅਰ ਕਰਨ ਲੱਗ ਗਏ। ਓਕੇ ਓਕੇ, ਫਿਰ ਵਿੱਚ ਦੀ ਅਸੀਂ ਇਨਵਰਟਰ ਦੀ ਵੀ ਟੈਕਨੋਲੋਜੀ ਨੂੰ ਦੇਖਿਆ, ਉਹ ਵੀ ਬਣਾਏ ਜੀ, ਅਤੇ 2005 ਤੋਂ ਲੈ ਕੇ ਹੁਣ ਅੰਤ ਤੱਕ ਅਸੀਂ ਫਿਰ ਫੋਨਾਂ ਵੱਲ ਹੋ ਗਏ ਸੀ, ਮੋਬਾਈਲ ਫੋਨ ਦਾ ਹੀ ਇੱਕ ਡਿਵੈਲਪ ਕਰ ਲਿਆ ਅਸੀਂ। VCR ਦੇ ਜ਼ਮਾਨੇ ਤੋਂ ਸ਼ੁਰੂ ਹੋ ਕੇ, ਠੀਕ ਹੈ, ਮਤਲਬ 2005 ਤੋਂ ਜਿਹੜੇ ਮੋਬਾਈਲ ਸੈਕਸ਼ਨ ਸ਼ੁਰੂ ਹੋਏ ਨੇ, ਜਿੱਦਾਂ ਦੇ ਵੀ ਮੋਬਾਈਲ ਆਏ ਨੇ, ਅਤੇ ਉਹ ਫਿਰ ਅਸੀਂ ਹੌਲੀ ਹੌਲੀ ਜਿਵੇਂ ਜਿਵੇਂ ਟੈਕਨੋਲੋਜੀ ਅੱਪ ਹੁੰਦੀ ਗਈ, ਨਵੇਂ ਫੋਨ ਆਈ ਗਏ, ਉਵੇਂ ਉਵੇਂ ਅਸੀਂ ਮਸ਼ੀਨਾਂ ਆਪਣੀਆਂ ਨਵੀਆਂ ਲਿਆਉਂਦੇ ਰਹੇ, ਮਤਲਬ ਤੁਸੀਂ ਸਾਰੀ ਟੈਕਨੋਲੋਜੀ ਅਪਡੇਟ ਟੈਕਨੋਲੋਜੀ ਨੂੰ ਅਡੋਪਟ ਕਰਦੇ ਰਹੇ। ਹਾਂਜੀ ਹਾਂ, ਅਤੇ ਹੁਣ ਤੁਸੀਂ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹ ਰਿਹਾ, ਮਤਲਬ ਜਾਣਕਾਰੀ ਲੈਣਾ ਚਾਹ ਰਿਹਾ ਕਿ
ਕਿ ਜਿਵੇਂ ਹੁਣ ਲੇਟੈਸਟ ਮੋਬਾਈਲ ਆ ਗਏ ਨੇ ਜਿਵੇਂ ਐਪਲ ਦਾ 13 ਪ੍ਰੋ ਆ ਗਿਆ 13 ਆ ਗਿਆ ਹਨਾ ਤੇ ਉਹਦੇ ਵਿੱਚ ਸੈਮਸੰਗ ਦੇ ਵਿੱਚ S20 ਆ ਗਏ ਨੇ ਤੁਹਾਡੇ ਕੋਲ ਸਾਰੇ ਉਹ ਟੂਲਸ ਟੈਕਨੋਲੋਜੀਸ ਹੈਗੀਆਂ ਨੇ ਕਿ ਕਸਟਮਰ ਤੁਹਾਡੇ ਕੋਲ ਆਵੇ ਸਾਡੇ ਕੋਲ ਰਿਪੇਅਰ ਕਰਨ ਵਾਸਤੇ ਉਹਨਾਂ ਦੇ ਸਾਰੇ ਡਾਇਗ੍ਰਾਮ ਸਾਰੇ ਸਰਕਟ ਡਾਇਗ੍ਰਾਮ ਔਰ ਸਾਰੀ ਜਿੰਨੇ ਸਕੀਮੈਟਿਕਸ ਨੇ ਇਹਨਾਂ ਫੋਨਾਂ ਦੇ ਲਗਭਗ ਸਾਰੇ ਹੈਗੇ ਜਿਹੜਾ ਵੀ ਨਵਾਂ ਆਉਂਦਾ ਅਸੀਂ ਉਹ ਨਾਲ ਦੀ ਨਾਲ ਕੰਪਨੀ ਤੋਂ ਲੈ ਕੇ ਅਪਡੇਟ ਕਰ ਲੈਂਦੇ ਸਾਨੂੰ ਇਹ ਹੁੰਦਾ ਕਿ ਕਿਸੇ ਦਾ ਫੋਨ ਜਿਹੜਾ ਹੈਗਾ ਟੂ ਦੀ ਪੁਆਇੰਟ ਹੀ ਠੀਕ ਹੋ ਜਾਏ ਔਰ ਉਹਦੇ 'ਚ ਕੋਈ ਜ਼ਿਆਦਾ ਕਿਸੇ ਨੇ ਕੋਈ ਚੀਜ਼ ਹੈਗਾ ਕੁਛ ਛੇੜਿਆ ਜਾ ਉਹਨੂੰ ਬਿਲਕੁਲ ਉਹ ਸਹੀ ਕਰਦੀ ਹੈ ਜਿਵੇਂ ਪਹਿਲੇ ਹਾਂ ਜਿਵੇਂ ਕਸਟਮਰ ਦੇਖਿਆ ਜਾਂਦਾ ਕਿ ਕਸਟਮਰ ਨੂੰ ਸਿਰਫ ਫਾਲਟ ਦਾ ਪਤਾ ਹੁੰਦਾ ਕਿ ਮੇਰੀ ਡਿਸਪਲੇ ਨਹੀਂ ਚੱਲਦੀ ਜਿਹੜਾ ਬਰੀਕੀ ਦਾ ਕੰਮ ਹੈ ਉਹ ਤੁਹਾਨੂੰ ਪਤਾ ਹੁੰਦਾ ਤੇ ਤੁਸੀਂ ਉਹਨਾਂ ਨੂੰ ਡਾਇਗਨੋਸ ਵੀ ਛੇਤੀ ਕਰ ਲੈਂਦੇ ਹੋ ਆਪਣੀ ਟੈਕਨੋਲੋਜੀਸ ਨਾਲ ਤੇ ਉਹਨਾਂ ਨੂੰ ਰਿਪੇਅਰ ਕਰਕੇ ਮਤਲਬ ਉਹਨੂੰ ਨਵਾਂ ਬਣਾ ਕੇ ਦੁਬਾਰਾ ਬਿਲਕੁਲ ਵੀ ਬਿਲਕੁਲ ਵੈਰੀ ਗੁੱਡ ਇਹ ਸਮੇਂ ਦੀ ਲੋੜ ਹੈ ਜੀ ਅਪਡੇਟ ਰਹਿਣਾ ਹੀ ਪੈਣਾ ਹੈ ਕਿਉਂਕਿ ਅਪਡੇਟ ਨਹੀਂ ਰਵਾਂਗੇ ਤਾਂ ਆਪਾਂ ਪਿੱਛੇ ਬਿਲਕੁਲ ਫਿਰ ਆਪਾਂ ਸਾਰਿਆਂ ਨੂੰ ਵੱਡੀ ਗੱਲ ਕਿ ਇੱਕ ਮੇਰੀ ਆਪਣੀ ਵਰਕਸ਼ਾਪ ਇੱਦਾਂ ਦੀ ਬਣਾ ਰੱਖੀ ਅਸੀਂ ਕਿ ਸਾਰੇ ਕਸਟਮਰ ਦੇ ਅਸੀਂ ਸਾਹਮਣੇ ਬੈਠ ਕੇ ਕਰਦੇ ਜਿਹੜਾ ਵੀ ਕੋਈ ਜੇ ਟ੍ਰਾਂਸਪੇਰੈਂਸੀ ਜਿਹਨੂੰ ਕਹਿੰਦੇ ਆਪਾਂ ਜੀ ਹਾਂਜੀ ਸਾਨੂੰ ਕਸਟਮਰ ਦੀ ਜ਼ਿਆਦਾ ਤੋਂ ਜ਼ਿਆਦਾ ਸੈਟੀਸਫੈਕਸ਼ਨ ਹੋਵੇ ਓਕੇ ਠੀਕ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਉਹਨੂੰ ਤਸੱਲੀ ਹੋਵੇ ਕਿ ਹਾਂ ਜੀ ਕੰਮ ਬਹੁਤ ਵਧੀਆ ਹੋਇਆ ਜੀ ਬਿਲਕੁਲ ਔਰ ਸਾਡੀ ਇਸ ਕਰਕੇ ਇਸ ਕੰਮ ਦੇ ਵਿੱਚ ਬਹੁਤ ਘੱਟ ਰਿਪੀਟ ਹੈ ਜੇ ਅਸੀਂ ਇੱਕ ਵਾਰ ਕੋਈ ਕਿਸੇ ਦਾ ਕਰਕੇ ਦਿੰਦੇ ਤਾਂ ਕਸਟਮਰ ਆਪਣੇ ਆਪ ਆ ਕਹਿੰਦਾ ਵੀ ਮੈਂ ਅੱਜ ਤੋਂ ਇੰਨੇ ਚਿਰ ਪਹਿਲਾਂ ਤੁਹਾਡੇ ਤੋਂ ਠੀਕ ਕਰਾਇਆ ਸੀ ਓਕੇ ਤੇ ਅੱਜ ਅਸੀਂ ਦੁਬਾਰਾ ਭੇਜ ਰਹੇ ਹਾਂ ਵੈਰੀ ਗੁੱਡ ਮਤਲਬ ਇਹ ਤੁਹਾਡੇ ਕਹਿਣ ਦਾ ਭਾਵ ਹੈ ਕਿ ਤੁਹਾਡੇ ਕੋਲ ਅਪਡੇਟ ਟੈਕਨੋਲੋਜੀ ਵੀ ਹੋਣ ਕਰਕੇ ਤੁਸੀਂ ਮਲਟੀ ਬ੍ਰਾਂਡ ਨਾਲ ਡੀਲ ਵੀ ਕਰਦੇ ਹੋ ਬਿਲਕੁਲ ਮਾਈਕਰੋ ਤੋਂ ਮਾਈਕਰੋ ਕੰਮ ਵੀ ਕਰਦੇ ਹੋ ਤੇ ਪਲੱਸ ਤੁਹਾਡੇ ਕੋਲ ਰਿਪੀਟ ਕਸਟਮਰ ਆਉਂਦਾ ਜ਼ਰੂਰ ਹੈ ਪਰ ਉਦੋਂ ਆਉਂਦਾ ਕੋਈ ਹੋਰ ਸੈੱਟ ਲੈ ਕੇ ਆਉਂਦਾ ਉਹ ਵਾਲੇ ਹਾਂਜੀ ਬਹੁਤ ਵੈਰੀ ਗੁੱਡ ਮਤਲਬ ਕਈਆਂ ਨੂੰ ਹਾਂ ਬਹੁਤ ਵਧੀਆ ਤੁਹਾਡੀਆਂ ਜਿਹੜੀਆਂ ਟੈਕਨੋਲੋਜੀਸ ਵੀ ਦੇਖ ਕੇ ਤੇ ਤੁਹਾਡੇ ਐਕਸਪੀਰੀਅੰਸ ਨੂੰ ਮਤਲਬ ਮੈਂ ਦੇਖਿਆ ਤੇ ਅੱਜ ਮੈਨੂੰ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਵੀ ਤੁਹਾਡੇ ਐਕਸਪੀਰੀਅੰਸ ਬਾਰੇ ਵੀ ਜਾਣ ਕੇ ਵੀ ਤੇ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਤੁਸੀਂ ਗਲਾਸ ਚੇਂਜ ਜਾਂ ਟੈਕਨੋਲੋਜੀ ਸਾਰੇ ਇਹੀ ਸੈਕਸ਼ਨ 'ਚ ਕਰਦੇ ਹੋ ਜਾਂ ਕੋਈ ਨਹੀਂ ਜੀ ਆਹ ਅਲੱਗ ਸੈਕਸ਼ਨ ਆ ਜੀ ਇਹ ਸਾਡਾ ਗਲਾਸ ਚੇਂਜ ਵਾਲਾ ਸੈਕਸ਼ਨ ਹੈ ਓਕੇ ਓਕੇ ਇੱਥੇ ਬੈਠ ਕੇ ਡਿਸਪਲੇ ਜਿਹੜੀਆਂ ਹੁੰਦੀਆਂ ਚੇਂਜ ਹੁੰਦੀਆਂ ਨੇ ਓਕੇ ਡਿਸਪਲੇ ਦਾ ਗਲਾਸ ਦਾ ਸਾਰਾ ਗਲਾਸ ਦਾ ਵੀ ਕੰਮ ਸਾਰਾ ਇਹ ਸੈਕਸ਼ਨ 'ਚ ਹੁੰਦਾ ਜੇ ਜਿਹੜਾ ਸੌਫਟਵੇਅਰ ਦਾ ਜਿਹੜਾ ਹਾਰਡਵੇਅਰ ਦਾ ਕੰਮ ਹੈ ਉਹ ਆ ਮੋਰਲੇ ਫਰੰਟ ਟੇਬਲਾਂ 'ਤੇ ਹੁੰਦਾ ਓਕੇ ਹਾਰਡਵੇਅਰ ਦਾ ਕੰਮ ਇੱਥੇ ਹੁੰਦਾ ਜਿਹੜਾ ਜ਼ਿਆਦਾ ਸੌਫਟਵੇਅਰ ਦਾ ਕੰਮ ਆ ਉਹ ਇੱਥੇ ਬੈਠ ਕੇ ਮੈਂ ਕਰਦਾ ਠੀਕ ਹੈ ਹਾਂਜੀ ਇੱਥੇ ਸਾਡੇ ਕੋਲ ਆ ਸਿਸਟਮ ਹੈ ਓਕੇ ਇੱਥੇ ਅਸੀਂ ਹਰੇਕ ਤਰ੍ਹਾਂ ਦਾ ਪ੍ਰੋਗਰਾਮ ਕੋਈ ਵੀ MMC ਦਾ ਪ੍ਰੋਗਰਾਮ ਹੋਵੇ ਜੀ ਕਿਸੇ ਤਰ੍ਹਾਂ ਦਾ ਵੀ ਕੋਈ MMC ਦਾ ਪ੍ਰੋਗਰਾਮ ਹੋਵੇ ਉਹ ਕਰਦੇ ਹਾਂ ਜੀ ਪਲੱਸ ਸੌਫਟਵੇਅਰ ਦਾ ਇਸ਼ੂ ਹੋਵੇ ਉਹ ਸਾਰੇ ਅਸੀਂ ਰਿਪੇਅਰ ਕਰਦੇ ਹਾਂ ਠੀਕ ਹੈ ਜੀ ਹਾਂਜੀ ਮਤਲਬ ਜਿਵੇਂ ਅਸੀਂ ਤੁਹਾਡੇ ਬਾਰੇ ਸੁਣਿਆ ਸੀਗਾ ਕਿ ਤੁਸੀਂ ਮਲਟੀ ਬ੍ਰਾਂਡ ਨਾਲ ਡੀਲ ਕਰਦੇ ਹੋ ਹਰ ਤਰ੍ਹਾਂ ਦੀ ਟੈਕਨੋਲੋਜੀ ਤੁਹਾਡੇ ਕੋਲ ਅਵੇਲੇਬਲ ਹੈ ਤੇ ਤੁਸੀਂ ਬਹੁਤ ਐਕਸਪੀਰੀਅੰਸਡ ਹੋ ਤੇ ਉਹ ਸਾਰੀਆਂ ਗੱਲਾਂ ਤੇ ਤੁਸੀਂ ਖਰੇ ਉਤਰੇ ਹੋ ਅਸੀਂ ਸੈਟੀਸਫਾਈ ਆ ਤੁਹਾਡੇ ਤੋਂ ਅਸੀਂ ਤੁਹਾਨੂੰ ਵੈਰੀਫਾਈਡ ਵੀ ਕਰਦੇ ਹਾਂ ਐਸਟੀਮੇਟ ਵਾਲੇ ਟੀਮ ਵੱਲੋਂ ਤੇ ਜਸਟ ਤੁਹਾਡੇ ਕੋਲ ਇੱਕ ਛੋਟਾ ਜਿਹਾ ਕੁਐਸਚਨ ਹੈ ਛੋਟੀ ਜਿਹੀ ਜਾਣਕਾਰੀ ਅਸੀਂ ਲੈਣਾ ਚਾਹੁੰਦੇ ਜਿਵੇਂ ਹੁਣ ਤੁਹਾਡੀ ਅਸੀਂ ਵੀਡੀਓ ਬਣਾਈ ਹੈ ਹਾਂਜੀ ਵੀਡੀਓ ਨੂੰ ਅਸੀਂ ਪਬਲਿਸ਼ ਕਰਾਂਗੇ ਮਤਲਬ ਸੋਸ਼ਲ ਮੀਡੀਆ ਤੇ ਜਾਂ YouTube ਚੈਨਲਸ ਤੇ ਤਾਂ ਕਿ ਤੁਹਾਡੇ ਕੋਲ ਕਸਟਮਰ ਡਾਇਰੈਕਟ ਆਵੇ ਹਨਾ ਇਨ ਕੇਸ ਉਹ ਡਾਇਰੈਕਟ ਤੁਹਾਡੇ ਕੋਲ ਕਸਟਮਰ ਆਂਦਾ ਹੈ ਐਸਟੀਮੇਟ ਵਾਲੇ ਥਰੂ ਜੀ ਠੀਕ ਹੈ ਜੀ ਤੁਹਾਡੇ ਕੋਲੇ ਆ ਗਿਆ ਤੇ ਉਹ ਤੁਹਾਨੂੰ ਦਿਖਾਇਆ ਕਿ ਅਸੀਂ ਤੁਹਾਡੀ ਵੀਡੀਓ ਦੇਖੀ ਸੀ ਤੁਹਾਡੀਆਂ ਟੂਲਸ ਐਂਡ ਟੈਕਨੋਲੋਜੀਸ ਵੀ ਦੇਖੀਆਂ ਤੁਹਾਡਾ ਐਕਸਪੀਰੀਅੰਸ ਵੀ ਦੇਖ ਲਿਆ ਉਹਨੂੰ ਕੀ ਬੈਨੀਫਿਟ ਹੋਊਗਾ ਉਹਨੂੰ ਮਤਲਬ ਕੀ ਪਲੱਸ ਪੁਆਇੰਟ ਹੋਊਗਾ ਤੁਹਾਡੇ ਕੋਲੇ ਪਹੁੰਚਣ ਦਾ ਜੀ ਦੇਖੋ ਮੇਰੇ ਹਿਸਾਬ ਨਾਲ ਤਾਂ ਮੇਰੇ ਵਾਸਤੇ ਬਹੁਤ ਵੱਡੀ ਓਪਰਚੁਨਿਟੀ ਹੈ ਕਿ ਕੋਈ ਮੇਰੇ ਕੋਲ ਆ ਕੇ ਕਹੇ ਕਿ ਮੈਂ ਐਸਟੀਮੇਟ ਵਾਲੇ ਤੋਂ ਆ ਕੇ ਤੁਹਾਡੇ ਕੋਲ ਆਇਆ ਜੀ ਥੈਂਕ ਯੂ ਤੇ ਅਸੀਂ ਉਹਨੂੰ ਉਸ ਬੰਦੇ ਨੂੰ ਤਾਂ ਬਿਲਕੁਲ ਜ਼ਿਆਦਾ ਪ੍ਰੈਫਰੈਂਸ ਦੇਵਾਂਗੇ ਜੀ ਉਹਦੇ ਕੰਮ ਵਿੱਚ ਕੋਈ ਐਸਾ ਨਾ ਰਹੇ ਕਿ ਉਹਨੂੰ ਕਿਤੇ ਹੋਰ ਜਾ ਕੇ ਕਹੇ ਵੀ ਮੈਂ ਤਾਂ ਉੱਥੋਂ ਨਹੀਂ ਆਇਆ ਮੈਂ ਕਰਾਉਣਾ ਚਾਹੁੰਦਾ ਸੀ ਰਾਈਟ ਰਾਈਟ ਤੇ ਮੇਰਾ ਇਨ ਟਾਈਮ ਕੰਮ ਹੋਵੇ ਤੇ ਕੋਸ਼ਿਸ਼ ਇਹ ਹੋਊਗੀ ਕਿ ਅਗਰ ਇਹ ਤੁਹਾਡੇ ਕੋਲੋਂ ਸਾਡਾ ਕੋਈ ਬੱਚਾ ਆਉਂਦਾ ਕੋਈ ਵੀ ਕਸਟਮਰ ਆਉਂਦਾ ਤਾਂ ਅਸੀਂ ਉਹਦਾ ਕੰਮ ਵਧੀਆ ਤਰੀਕੇ ਨਾਲ ਔਰ ਫਸਟ ਪ੍ਰੈਫਰੈਂਸ ਤੇ ਕਰਕੇ ਦਈਏ ਕਿਉਂਕਿ ਸਾਡੇ ਕੋਲ ਕੋਈ ਮੈਨ ਪਾਵਰ ਜਾਂ ਕੋਈ ਕੰਮ ਵਾਸਤੇ ਕੋਈ ਇਦਾਂ ਨਹੀਂ ਹੈ ਇਸ਼ੂ ਤਾਂ ਅਸੀਂ ਚਾਹਾਂਗੇ ਕਿ ਪਹਿਲਾਂ ਉਹ ਕੰਮ ਹੋਣ ਵੈਰੀ ਗੁੱਡ ਸਰ ਸਰ ਦਾ ਕਹਿਣਾ ਹੈ ਹਰਮਿੰਦਰ ਸਿੰਘ ਜੀ ਦਾ ਕਹਿਣਾ ਹੈ ਜਿਨ੍ਹਾਂ ਦੀ ਸ਼ੌਪ ਦਾ ਨਾਮ ਹੈ ਬੱਬੂ ਮੋਬਾਈਲ ਰਿਪੇਅਰ ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਸੁਧਾਰ ਦੇ ਵਿੱਚ ਬਹੁਤ ਹੀ ਮਸ਼ਹੂਰ ਦੁਕਾਨ ਹੈ ਆਫਿਸਰ ਇੰਕਲੇਵ ਦੇ ਬਿਲਕੁਲ ਸਾਹਮਣੇ ਤੇ ਕਹਿਣ ਦਾ ਭਾਵ ਇਹ ਹੈ ਕਿ ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਮੈਂ ਤੁਹਾਡੇ ਤੋਂ ਇੱਕ ਚੀਜ਼ ਹੋਰ ਜਾਣਕਾਰੀ ਲੈਣਾ ਚਾਹੁੰਦਾ ਜਿਵੇਂ ਇੱਥੇ ਛੋਟੇ ਛੋਟੇ ਪਿੰਡ ਨੇ ਆਸੇ ਪਾਸੇ ਹਨਾ ਕਈ ਵਾਰੀ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਸਾਨੂੰ ਮੋਬਾਈਲ ਰਿਪੇਅਰ ਕਰਾਉਣ ਸ਼ਹਿਰ ਜਾਣਾ ਪੈਣਾ ਇਹਦੀ ਨਹੀਂ ਜੀ ਮਤਲਬ ਵੱਡੇ ਸ਼ਹਿਰਾਂ 'ਚ ਜਾਣਾ ਪੈਣਾ ਕਿ ਮੋਬਾਈਲ ਵੱਡਾ ਹੈ ਜਿਵੇਂ ਹੁਣ ਲੇਟੈਸਟ ਮੋਬਾਈਲ ਹੈ ਨਾ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਕੋਈ ਜਾਣਕਾਰੀ ਦੇਖੋ ਇਹ ਹੈ ਕਿ ਉਹ ਹਾਲੇ ਤੱਕ ਜਦੋਂ ਤੁਹਾਡੀ ਇਹ ਵੀਡੀਓ ਮੇਰੇ ਖਿਆਲ 'ਚ ਪਬਲਿਸ਼ ਹੋ ਜੂਗੀ ਤਾਂ ਸਾਡੇ ਇੰਸਟਰੂਮੈਂਟ ਸਾਡੀ ਮਸ਼ੀਨਰੀ ਸਾਰਾ ਕੁਝ ਦਿਖ ਜੂਗਾ ਸਭ ਨੂੰ ਵੈਰੀ ਗੁੱਡ ਉਹਦੇ ਕਰਕੇ ਬਹੁਤ ਜ਼ਿਆਦਾ ਲੋਕਾਂ ਨੂੰ ਇਹ ਪਤਾ ਲੱਗੂਗਾ ਕਿ ਵਧੀਆ ਕੰਮ ਜਿਹੜਾ ਲੁਧਿਆਣੇ ਜਾ ਕੇ ਹੁੰਦਾ ਸੀ ਇੱਥੇ ਵੀ ਹੋ ਰਿਹਾ ਹਾਂਜੀ ਹਾਂ ਕਿਉਂਕਿ ਕਰਦਿਆਂ ਨੂੰ ਤਾਂ ਸਾਨੂੰ ਬਹੁਤ ਸਾਲ ਹੋ ਗਏ ਇੱਥੇ
ਹੋਣਗੇ ਅੱਗੇ ਤੋਂ ਹੋਰ ਵੀ ਆਣਗੇ ਕਿ ਉਹਨਾਂ ਦੇ ਮਾਈਂਡ 'ਚ ਇੱਕ ਚੀਜ਼ ਨਿਕਲ ਜੂ ਕਿ ਬਾਹਰ ਵੱਡੇ ਸ਼ਹਿਰਾਂ 'ਚ ਜਾਣ ਦੀ ਬਜਾਏ ਤੁਹਾਡੇ ਆਪਣੇ ਪਿੰਡ ਆਪਣੇ ਸ਼ਹਿਰ ਦੇ ਵਿੱਚ ਬਿਲਕੁਲ ਇੰਨੀ ਅਪਡੇਟਡ ਟੈਕਨੋਲੋਜੀ ਦੇ ਨਾਲ ਹਰਮਿੰਦਰ ਸਿੰਘ ਜੀ ਬੈਠੇ ਨੇ ਜੋ ਤੁਹਾਡੇ ਸਾਰੇ ਮੋਬਾਈਲ ਦੇ ਸੋਲਿਊਸ਼ਨਸ ਕਰ ਦਿੰਦੇ ਹਨ ਵੈਰੀ ਗੁੱਡ ਸਰ ਅੱਜ ਅਸੀਂ ਸੀਗੇ ਜੀ ਸੁਧਾਰ ਬੱਬੂ ਮੋਬਾਈਲ ਰਿਪੇਅਰ ਅਤੇ ਇਹਨਾਂ ਦੇ ਸਾਰੇ ਟੂਲਸ ਐਂਡ ਟੈਕਨੋਲੋਜੀਸ ਦੇਖੀਆਂ ਨੇ ਐਕਸਪੀਰੀਅੰਸ ਬਾਰੇ ਜਾਣਕਾਰੀ ਲਈ ਆ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ ਅਸੀਂ ਇਹਨਾਂ ਨੂੰ ਵੈਰੀਫਾਈਡ ਵੀ ਕਰਦੇ ਹਾਂ ਪਲੱਸ ਇਹਨਾਂ ਤੋਂ ਇਹ ਵੀ ਅਸੀਂ ਅਸ਼ੋਰਟੀ ਲਈਏ ਕਿ ਜੇ ਐਸਟੀਮੇਟ ਵਾਲੇ ਤੋਂ ਵੀਡੀਓ ਦੇਖ ਕੇ ਕਸਟਮਰ ਇਹਨਾਂ ਕੋਲ ਆਉਂਦਾ ਤਾਂ ਉਹਨਾਂ ਨੂੰ ਫਸਟ ਪ੍ਰੈਫਰੈਂਸ ਅਤੇ ਕੁਇਕ ਸਰਵਿਸ ਦਿੱਤੀ ਜਾਏਗੀ ਅਤੇ ਜੇ ਤੁਸੀਂ ਵੀ ਮੋਬਾਈਲ ਰਿਪੇਅਰ ਸ਼ੋਪ ਦੇ ਮਾਲਕ ਹੋ ਤੁਸੀਂ ਵੀ ਮੋਬਾਈਲ ਰਿਪੇਅਰ ਕਰਦੇ ਹੋ ਅਤੇ ਤੁਹਾਡੇ ਕੋਲ ਵੀ ਅਪਡੇਟਡ ਟੈਕਨੋਲੋਜੀ ਆ ਜਲਦੀ ਤੋਂ ਜਲਦੀ ਸਾਡੇ ਨਾਲ ਰਜਿਸਟਰ ਕਰੋ estimatewale.com ਦੇ ਉੱਤੇ ਅਤੇ ਤੁਸੀਂ ਵੀ ਵੈਰੀਫਾਈਡ ਹੋ ਸਕਦੇ ਹੋ ਤੁਸੀਂ ਵੀ ਵੀਡੀਓਜ਼ ਬਣਵਾ ਸਕਦੇ ਹੋ ਤਾਂ ਕਿ ਤੁਹਾਡੇ ਨੇੜੇ ਦੇ ਜਿੰਨੇ ਵੀ ਕਸਟਮਰ ਨੇ ਕਿਤੇ ਬਾਹਰ ਨਾ ਜਾਣ ਕਿ ਤੁਹਾਡੇ ਕੋਲ ਹੀ ਆਉਣ ਪਲੱਸ ਕਿਸੇ ਯੂਜ਼ਰ ਦੇ ਮੋਬਾਈਲ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ ਉਹਨਾਂ ਨੂੰ ਕਿਤੇ ਬਾਹਰ ਜਾਣ ਤੋਂ ਪਹਿਲਾਂ ਇੱਕ ਐਸਟੀਮੇਟ ਵਾਲੇ ਐਪਲੀਕੇਸ਼ਨ ਡਾਊਨਲੋਡ ਕਰਨੀ ਪਏਗੀ ਉਹਦੇ ਉੱਤੇ ਤੁਸੀਂ ਐਸਟੀਮੇਟਡ ਪ੍ਰਾਈਸ ਜਾਣ ਸਕਦੇ ਹੋ ਕਿ ਤੁਹਾਡੇ ਮੋਬਾਈਲ 'ਤੇ ਕਿੰਨੇ ਪੈਸੇ ਲੱਗਣੇ ਨੇ ਉਹਦੇ ਸਿੰਪਲ ਸਟੈਪ ਨੇ ਉਹ ਅਸੀਂ ਵੀਡੀਓਜ਼ ਦੇ ਲਿੰਕ ਥੱਲੇ ਦਿੱਤੇ ਹੋਣਗੇ ਪਲੱਸ ਜੇ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਐਸਟੀਮੇਟ ਵਾਲੇ ਵੈਬਸਾਈਟ ਦੇ ਉੱਤੇ ਲੌਗਇਨ ਕਰੋ ਇਸ ਤਰ੍ਹਾਂ ਤੁਸੀਂ ਆਪਣੇ ਮੋਬਾਈਲ ਨੂੰ ਸਹੀ ਤਰੀਕੇ ਨਾਲ ਠੀਕ ਕਰਾ ਸਕਦੇ ਹੋ ਅਤੇ ਆਪਣੇ ਸ਼ਹਿਰ ਦੇ ਆਪਣੇ ਇਲਾਕੇ ਦੇ ਮਾਹਿਰਾਂ ਕੋਲ ਪਹੁੰਚ ਸਕਦੇ ਹੋ ਤੁਸੀਂ ਇੱਕਦਮ ਸੈਟਿਸਫਾਈ ਹੋ ਕੇ ਜਾਓਗੇ ਤੁਹਾਡਾ ਮੋਬਾਈਲ ਬਹੁਤ ਵਧੀਆ ਤਰੀਕੇ ਨਾਲ ਠੀਕ ਹੋਊਗਾ ਥੈਂਕ ਯੂ ਸੋ ਮੱਚ